यार तू एड्डा वड्डा हो यार तो घर च इन्ने पैसे तू बाहर क्यों नहीं जाता? ਉਹ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋਇਆ? ਉਹ ਮੈਂ ਤੈਨੂੰ ਦੱਸਣਾ ਮੈਂ ਬਾਹਰ ਕਿਉਂ ਨਹੀਂ ਜਾਂਦਾ। ਜੇ ਮੈਂ ਬਾਹਰ ਗਿਆ ਤਾਂ ਪਿੱਛੋਂ ਮੈਨੂੰ ਪਤਾ ਲੱਗ ਗਿਆ ਕਿ ਪਾਕਿਸਤਾਨ ਤਰੱਕੀ ਕਰ ਗਿਆ। ਤੇ ਪਿੱਛੋਂ ਪਤਾ ਲੱਗਿਆ ਕਿ ਸੋਨੇ ਦਾ ਪਾੜ ਨਿਕਲਾਇਆ ਤੇ ਹਰ ਘਰ 'ਚ 10-10 ਕਿਲੋ ਸੋਨਾ ਖਰੀਦ ਕੇ ਜਾ ਰਿਹਾ ਕਿਤੇ। ਦੱਸ ਤੇ ਐਵੇਂ ਨਹੀਂ ਹੁੰਦਾ ਕਿ ਮੈਂ ਜਹਾਜ਼ 'ਚ ਬੈਠਾ ਤੇ ਜਹਾਜ਼ ਦਾ ਟਾਇਰ ਪੈਂਚਰ ਹੋ ਗਿਆ ਤੇ ਸਾਰੇ ਮੈਨੂੰ ਕੁੱਟ ਮਾਰ ਕੇ ਦਿੱਤੇ। ਕੀ ਹੋ ਰਿਹਾ? ਦੱਸ ਇਹਦਾ ਜ਼ਿੰਮੇਦਾਰ ਤੂੰ ਹੈ। ਇਸ ਵਾਸਤੇ ਮੈਂ ਮੁੱਕ ਕੇ ਬਾਹਰ ਨਹੀਂ ਜਾਣਾ। ਇੱਕ ਹੋਰ ਗੱਲ ਸੁਣ, ਮੈਂ ਉੱਧਰ ਗਿਆ ਚਲਾ ਕਿਸੇ ਗੋਰੀ ਕੁੜੀ ਨਾਲ ਮੈਂ ਨਿਕਾਹ ਕਰਾ ਲਿਆ ਤੇ ਉਹਨੇ ਮੈਨੂੰ ਤਲਾਕ ਦੇ ਕੇ ਮੈਨੂੰ ਛੱਡ ਦਿੱਤਾ। ਕੀ ਹੋ ਰਿਹਾ? ਉਹ ਤਾਂ ਆਉਂਦਾ ਹੀ ਹੈ ਮੈਨੂੰ। ਦੱਸ ਇਹ ਗੱਲ ਉਹ ਤਾਂ ਮੇਰੇ ਕੋਲ ਨਹੀਂ ਬਾਹਰ